जी वाहिगुरु जी का खालसा वाहिगुरु जी की फतेह। यूएई दुबई दे विच ही असी हैगे और गुरु नानक दरबार दे विच इत्थे जो कीर्तन समागम चल रहे हैं, एक मोटरसाइकलों का बाइकर ग्रुप भी इत्थे आया हुआ है। तुसीं देख रहे हो कि बहुत शानदार वड्डियां वड्डियां मोटरसाइकल उन्होंने रखिया हुई हैं। आओ उन्हां दे नाल गलबात करते हैं, जानते हैं कि ग्रुप कित्थों दा। जी वीर जी की नाम है जी आप जी दे ग्रुप दा? जी हाँ, सिंघ मोटर क्लब यूएई। क्या बात है जी, इन्हां दे जो साडे नाल टीम दे मैंबर साहिबान ने सारे देख रहे हो खड़े इत्थे, और आओ इन्हां दे नाल असीं गलबात भी करते हैं, पुछते हैं कि भी की जो इस ग्रुप का नाम है कितों से शुरू होया। वीर जी की कहना चाहोगे आप जी का नाम? जी वाहिगुरु जी का खालसा वाहिगुरु जी की फतेह। तो फर्स्ट ऑफ ऑल वी आर वेरी थैंकफुल टू अकाल चैनल यूके। असी पहला भी थानू काफ़ी देखते रहने एंड जिनी भी इनफॉर्मेशन है वी ऑलवेज एप्रीशिएट, इट्स ऑलवेज ट्रू एंड स्ट्रेट फॉरवर्ड एंड राइट इनफॉर्मेशन। एज फॉर द कंसर्न असी 550 साल गुरु नानक देव जी यूनिवर्सिटी इतने मना रहे हैं यूएई के अंदर, एंड वी आर सिंह मोटरसाइकिल क्लब यूएई। वी यूज टू कॉल आवर सेल्फ यूएई चैप्टर, तो वी हैव अनदर चैप्टर नॉर्दर्न इंडिया ऑल्सो। असी कहते जानते हो असी 2014 में फॉर्म किया क्लब, तो बाकी असी इतने ऑल ओवर यूएई राइड करते हैं। सारे यूएई यूएई के सिंह है, बाकी बहुत सारे साढ़े जिहड़े अपने इंडिया में बैक है ते बैक होम, तो वो असी उत्थे सारी कम्युनिटी नाल लेके चलते हैं। ठीक है, उहदे विच विदाउट नॉन टर्बन राइडर्स भी है साढ़े को। साढ़े क्लब की एक सब तो बड़ी खास गल हैगी क्योंकि असी जिसमें तुहानू माड़ी टी शर्ट दिखाना चाहांगा जब तुसी वापस कवर करोगे, उहदे विच साडा पैशन है। यह पैशन के नाल असीं इहनूं ब्रदरहुड नाल कनैक्ट किया है, ते बिसाइड दिस ब्रदरहुड दैट वी आर कनैक्टिंग द कम्यूनिटी। सो द कम्यूनिटी इज़ वेरी इंपॉर्टेंट टू कनैक्ट, जो कि हमेशा सिख कौम की हमेशा इनिशिएटिव रहा कि सब नूं नाल लैके चलना। सो दिस इज़ वॉट सो कॉल्ड आवर अप्रोच एंड विजन इज़ दैट वी आर कीपिंग एवरी वन टूगैदर। और साड़ी उहदे अंदर क्लब के अंदर देर आर पीपल्स हु आर फ्रॉम डिफरेंट कम्यूनिटीज ऑल्सो, तो बिसाइड सिख कुछ लोग साढ़े मुस्लिम भरा है, वो कहते भी सानू तुहाडी जिहड़ी यूनिफॉर्म है और थोड़ा कल्चर बहुत अच्छा लगता, तो वी जस्ट वॉन्ट बी अ पार्ट ऑफ दैट। सो दे यूज टू कम एंड वेयर द टी शर्ट्स वॉट वी आर गिवन, जिसे खंडा साहब बनाया साढ़े लोगों के उपर, तो वो इन बहुत एप्रीशिएट करते हैं एंड दे यूज टू शेयर द कल्चर एंड कम एलोंग विद अस टू राइड। हाँ जी बहुत सोहना जी, सारे वीर मुझे लगता सारे सारे उधर ही हो जी उसे। अच्छा अच्छा, अज क्योंकि असं लिमिटेड हैं तो क्योंकि अज वर्किंग डे सेगा, तो बट ओकेजन सी तो साड़ी ड्यूटियां भी लगियां सीगियां। दस्तार प्रमोट आती है जो बाइक वाले जो वड्डी वड्डी दस्तारा वाले जाते हैं ना, और वड्डियां वड्डियां मोटरसाइकिल हुण उते राइड करते जा रहे उन्हें ग्रुप के भी जा रहे, कला बंदा जाते नहीं पता लगता ना, ग्रुप जा रहे हो ना पता लगता कि यार कौन जा रहा है, सरदार जा रहे हैं। मेन परपज जिस तरह मैं कहा कि असी इतने मैं पिछले मैनू ऑलरेडी 30 साल हो गए यूएई के अंदर, तो जब असी पहला राइड करते थे वैन वी यूज टू वेयर हैलमेट, तो वो हैलमेट में पता नहीं लगता सानू कि भाई दूसरे लोगों ने भी ओके भी यह सिख है। तो ये सोच जी सानू 2014 में आई दिमाग के अंदर कि असी क्यों ना असी अपने एक अलग ग्रुप में बनाइए तो जो टर्बन प्रमोट करिए, एंड वी स्टार्टेड डूइंग दैट। बाय गॉड ग्रेस सानू इतने की गवर्नमेंट ने भी सपोर्ट किया एंड स्लोली स्टेडली नाउ वी आर ट्राइंग टू मेक इट ऑफिशियल ऑल्सो बीइंग टर्मिनेटर राइडर्स। किस तरह आज गुरपुरब के समागम में किस उपराले? असी गुरुद्वारे ना हमेशा तो कनैक्ट रहे हैं साडा पूरा क्लब, और असी दरबार हाँ जी गुरु नानक दरबार के नाल, तो असी इतने सेवावां लैंदे रहने हैं, तो पहले भी असी पिछले 3-4 साल तो बहुत सारे इकट्ठे होकर प्रोजेक्ट्स कर रहे हैं गुरुद्वारा साहब। तो 2017 के अंदर असी ऑलमोस्ट 15,000 लोगों नूं ठीक है जिहड़े इत्थे ब्लू कॉलरस हैगे आ उन्हां नूं असी 1,000 बंदे दे हिसाब नाल हर महीने लंगर बनते रहे जाके कैंपां दे अंदर, तो वो सारा क्लब असी जांदा हुंदा सीगा इकट्ठे ठीक है बाइक्स के उपर, फिर नाल असी नाल ट्रक लैके गुरद्वारा साहब तो सारी रसद लंगर ड्राए तो बैग रेडी होंदे सीगे ते असी वो बन के आंदे सीगे कैंप्स के अंदर, तो वो असी 2017 विच असी पूरा प्रोजेक्ट किया। तो हुण असी 2018 के अंदर नाल फिर असी शेख ऑफ सॉरी ईयर ऑफ जायद क्लब होए, वो असी अपना उस प्रोजेक्ट के उपर भी क्लब अपने काफ़ी प्रोजेक्ट्स किए गुरद्वारा साहब के नाल। उस तो बाद असी हुण ईयर ऑफ टॉलरेंस है, ये भी असी काफ़ी इनिशिएटिव जिहड़े गुरद्वारा साहब नाल कनैक्ट होकर किए, तो असी इकट्ठे प्रोजेक्ट्स करते हैं।
ਤੇ ਬਹੁਤ ਸਾਰੀ ਚੀਜ਼ਾਂ ਐਸੀਆਂ ਹੋਣੀਆਂ ਜੋ ਇੱਥੇ ਦੀ ਟਰਮਸ ਕੰਡੀਸ਼ਨ ਦੇ ਸਾਹਮਣੇ ਲਿਮਿਟਿਡ ਹੋਣੀਆਂ। ਅਸੀਂ ਕੁਝ ਦੇਖਿਆ ਕਿ ਕੁਝ ਬੱਚੇ ਆ ਰਹੇ ਸੀਗੇ ਸਕੂਲ ਦੇ ਜਿਹੜੇ ਆਏ ਸੀਗੇ ਉਹਨਾਂ ਨੂੰ ਕੁਝ ਪਾਊਚਸ ਦਿੱਤੇ ਜਾ ਰਹੇ ਸੀਗੇ, ਉਹ ਕੀ ਸੀ, ਕਿ ਕਿਤਾਬਾਂ ਸੀ ਕਿ ਨਹੀਂ? ਉਹ ਅਸੀਂ ਇੱਕ ਸਪੈਸ਼ਲ ਸੋਵਨੀਅਰ ਬਣਾਇਆ, ਦੇਖੋ ਤੁਸੀਂ ਸਪੈਸ਼ਲ ਸੋਵਨੀਅਰ ਅਸੀਂ ਇਹ ਡਿਵੈਲਪ ਕੀਤਾ ਤੇ ਦਿਸ ਇਜ਼ ਫਰੋਮ ਇਹਦੇ ਵਿੱਚ ਅਗਰ ਦੇਖੋਗੇ ਤੇ ਇਹ ਆਪਣੇ ਪੜਨਾ ਸਾਹਿਬ ਦੀ ਪਿਕਚਰ ਹੈਗੀ ਹੈ ਤੇ ਇੱਕ ਸਾਈਡ ਤੇ ਇਹ ਇੱਕ ਪਾਸੇ ਆਪਣਾ ਜੋ ਆਪਣਾ ਇੱਥੇ ਦਾ ਅਸੀਂ ਲੋਗੋ ਡਿਵੈਲਪ ਕੀਤਾ ਸੀਗਾ ਤੇ ਨਾਲ ਇਹਦੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਸੋਵਨੀਅਰ ਡਿਵੈਲਪ ਕੀਤਾ ਸੀ ਨਨਕਾਣਾ ਸਾਹਿਬ ਦੀ ਉਹ ਆਪਣਾ ਪਾ ਕੇ ਉੱਪਰ ਪਿੱਛੇ ਦੇਖੋਗੇ ਤੁਸੀਂ ਇਹ ਪਿੱਛੇ ਉਹਨਾਂ ਦੀ ਮੂਲ ਮੰਤਰ ਲਿਖਿਆ। ਸਾਰੇ ਬੱਚੇ ਜਿਹੜੇ ਇੱਧਰ ਦੇ ਸਕੂਲ ਦੇ ਬੱਚੇ ਸਾਰਿਆਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ ਨਾ? ਸਾਰਿਆਂ ਨੂੰ ਅਸੀਂ ਇਹ ਮਤਲਬ ਇੱਕ ਸੋਵਨੀਅਰ ਐਜ਼ ਏ ਗਿਫਟ ਦਿੱਤਾ ਗੁਰਦੁਆਰਾ ਸਾਹਿਬ ਵੱਲੋਂ ਤੇ ਡੈਫੀਨੇਟਲੀ ਇਹ ਇਕੱਠਾ ਇਨੀਸ਼ੀਏਟਿਵ ਸੀਗਾ, ਪ੍ਰਚਾਰ ਹੋਏਗਾ ਹਰ ਇੱਕ ਘਰ ਦੇ ਅੰਦਰ ਦੇ ਜਿਹੜੇ ਨੌਨ ਸਿੱਖ ਹੈਗੇ। ਹਾਂਜੀ, ਸਿੰਘ ਸੈਮਸੀ ਔਰ ਗੁਰਦੁਆਰਾ ਮੈਨੇਜਮੈਂਟ ਦਾ ਇਹ ਜੁਆਇੰਟ ਇਨੀਸ਼ੀਏਟਿਵ ਸੀਗਾ ਕਿ ਡਿਵੈਲਪ ਕਰਕੇ ਕਿ ਬੱਚਿਆਂ ਨੂੰ ਇਨਫੋਰਮੇਸ਼ਨ ਦਿੱਤੀ ਜਾਏ ਤਾਂ ਕਿ ਉਹਨਾਂ ਨੂੰ ਈਜ਼ੀ ਲੱਗੇ ਉਹਨਾਂ ਵਾਸਤੇ ਕਿ ਪੀਸ ਆਫ ਗਿਫਟ ਹੋਏਗਾ ਕਿਉਂਕਿ ਉਹਨਾਂ ਨੇ ਆਪਣੇ ਡਿਸਪਲੇ 'ਚ ਰੱਖਣਾ ਹੈ। ਸੋ ਦੇ ਫੀਲ ਦੈਟ ਕਿਉਂਕਿ ਗੁਰੂ ਨਾਨਕ ਦੇਵ ਜੀ ਕਿੱਥੇ ਕਿਤੇ ਜਰਨੀ ਕੀਤੀ ਉਹਨਾਂ ਨੇ ਤੇ ਓਕੇ ਦੇ ਵਿਲ ਲਾਈਕ ਇਟ ਡੈਫੀਨੇਟਲੀ ਐਂਡ ਇਟ ਇਜ਼ ਐਜ ਏ ਮੈਮੋਰੇਬਲ ਮੋਮੈਂਟੋ। ਬਿਲਕੁਲ, ਯਾਦਗਾਰੀ ਚੀਜ਼ਾਂ ਹੁੰਦੀਆਂ ਜਿਹੜੀਆਂ ਨਾ ਬੰਦਾ ਹਰ ਸਾਲ ਸਾਲੋ ਸਾਲ ਸੰਭਾਲ ਕੇ ਰੱਖਦਾ ਔਰ ਉਹ ਬੰਦੇ ਨੂੰ ਯਾਦ ਹੈ ਕਿ ਮੈਨੂੰ ਉੱਥੇ ਗੁਰਦੁਆਰਾ ਸਾਹਿਬ ਮਿਲਿਆ ਸੀਗਾ ਉਹਦੇ 'ਤੇ ਮੂਲ ਮੰਤਰ ਲਿਖਿਆ। ਸੋ ਇਹ ਪ੍ਰਚਾਰ ਹੀ ਹੈ ਗੁਰਬਾਣੀ ਦਾ, ਮੂਲ ਮੰਤਰ ਦਾ। ਔਰ ਅਕਾਲ ਚੈਨਲ ਵੀ ਤੁਹਾਨੂੰ UAE ਤੋਂ ਕਵਰ ਕਰ ਰਿਹਾ, ਲਗਾਤਾਰ ਅਸੀਂ ਕਵਰ ਕਰਦੇ ਰਹਿੰਦੇ ਹਾਂ, ਕੀ ਕਹਿਣਾ ਚਾਹੋਗੇ? ਦੇਖੋ ਜੀ, ਸਾਡਾ ਜੋ ਇਨੀਸ਼ੀਏਟਿਵ ਹੈ ਇੱਥੇ ਇਸ ਕੰਟਰੀ ਵਿੱਚ, ਬਿਕੋਜ਼ ਵੀ ਆਰ ਇਨ ਦਾ ਮਿਡਲ ਈਸਟ, ਡੈਫੀਨੇਟਲੀ ਮੈਂ UK ਵੀ ਜਾਂਦਾ ਰਹਿੰਦਾ, ਠੀਕ ਹੈ, ਹੋਰ ਜਿੱਥੇ ਇੱਥੇ ਸਿੱਖਾਂ ਨੂੰ ਆਜ਼ਾਦੀ ਹੈ, ਇੱਥੇ ਦੀਆਂ ਟਰਮਸ ਕੰਡੀਸ਼ਨ ਲਿਮਿਟਿਡ ਹੈ, ਬਟ ਬਾਏ ਗੋਡ ਗ੍ਰੇਸ, ਰੱਬ ਦਾ ਬਹੁਤ ਸ਼ੁਕਰ ਹੈ, ਔਰ ਖਾਸ ਕਰ ਇਸ ਕੰਟਰੀ ਦਾ, ਅਸੀਂ UAE ਦਾ ਜਿੰਨੀ ਵਾਰ ਵੀ ਧੰਨਵਾਦ ਕਰੀਏ ਗੌਰਮੈਂਟ ਦਾ ਉਹ ਘੱਟ ਹੈ। ਅਤੇ UAE ਨੇ ਜਿਸ ਤਰੀਕੇ ਨਾਲ ਇਨੀਸ਼ੀਏਟਿਵ ਲਿੱਤਾ, ਹਰ ਕਮਿਊਨਿਟੀ ਨੂੰ ਫਰੀਡਮ ਦਿੱਤੀ ਕਿ ਤੁਸੀਂ ਆਪਣੇ ਜੋ ਤੁਹਾਡਾ ਫੇਥ ਹੈ ਤੁਸੀਂ ਉਹਨੂੰ ਆਪਣਾ ਉਹਨੂੰ ਤੁਸੀਂ ਕੰਟੀਨਿਊ ਰੱਖ ਸਕਦੇ ਹੈ। ਠੀਕ, ਅਤੇ ਜਦਕਿ ਬਾਕੀ ਕੰਟਰੀਆਂ ਦੇ ਅੰਦਰ ਇਹ ਚੀਜ਼ ਨਹੀਂ ਹੈਗੀ ਇੱਥੇ ਮਿਡਲ ਈਸਟ ਦੇ ਅੰਦਰ, ਅਤੇ ਇੱਕ ਇਹ ਚੀਜ਼ ਬਹੁਤ ਅੱਛੀ ਹੈ ਅਤੇ ਬਾਏ ਗੋਡ ਗ੍ਰੇਸ ਰੱਬ ਦਾ ਬਹੁਤ ਸ਼ੁਕਰ ਹੈ ਅਤੇ ਸਾਨੂੰ ਇੱਥੇ ਆਜ਼ਾਦੀ ਹੈ ਇਸ ਚੀਜ਼ ਦੀ। ਗੁਰਦੁਆਰਾ ਸਾਹਿਬ ਬਣਿਆ 7 ਸਾਲ ਤੋਂ ਅਸੀਂ ਓਫਿਸ਼ਲੀ ਇੱਥੇ ਆਉਂਦੇ ਹਾਂ। ਅਗਰ ਅਸੀਂ ਪਹਿਲੇ ਗੱਲ ਕਰੀਏ ਤਾਂ ਪਹਿਲੇ ਅਸੀਂ ਅਨਓਫਿਸ਼ਲ ਗੁਰਦੁਆਰਾ ਸਾਹਿਬ ਜਿਹੜੇ ਸੀਗੇ, ਠੀਕ ਹੈ, ਉੱਥੇ ਅਸੀਂ ਜਾਂਦੇ ਹੁੰਦੇ ਸੀ, ਉੱਥੇ ਕਦੀ ਪੁਲਿਸ ਆ ਗਈ ਜਾਂ ਕੋਈ ਹੋਰ ਗੱਲ ਹੋ ਗਈ, ਠੀਕ ਹੈ, ਅਤੇ ਉਹ ਫਿਰ ਉੱਥੇ ਰਿਸਟ੍ਰਿਕਸ਼ਨ ਹੋ ਜਾਂਦੀ, ਅਸੀਂ ਬੰਦ ਕਰਨਾ ਪੈਂਦਾ ਸੀ ਨਾ। ਉਹ ਬਾਏ ਗੋਡ ਗ੍ਰੇਸ ਬਹੁਤ ਕਿਰਪਾ ਹੈ ਮਹਾਰਾਜ ਦੀ ਕਿ ਅਸੀਂ 7 ਸਾਲ ਤੋਂ ਇੱਥੇ ਆ ਕੇ ਆਰਾਮ ਨਾਲ ਆਪਣੀ ਇਬਾਦਤ ਕਰਦੇ ਹਾਂ ਅਤੇ ਮਹਾਰਾਜ ਦਾ ਨਾਂ ਲੈਂਦੇ ਹਾਂ। ਹਾਂਜੀ, ਇਸ ਕਰਕੇ ਅਤੇ ਬਾਕੀ ਸਾਡਾ ਸ਼ੋਰਟ ਵਿੱਚ ਇਹੀ ਮੈਸੇਜ ਹੈ ਕਿ ਤੁਹਾਡੇ ਵਰਗੇ ਚੈਨਲ ਹੋਰ ਹੋਣੇ ਚਾਹੀਦੇ ਆ ਜੋ ਤੁਸੀਂ ਇਨੀਸ਼ੀਏਟਿਵ ਲੈਂਦੇ ਹੈ ਸਿੱਖੀ ਨੂੰ ਵਧਾਉਣ ਦਾ, ਸਿੱਖੀ ਨੂੰ ਪ੍ਰਮੋਟ ਕਰਨ ਦਾ, ਉਹ ਸਿੱਖੀ ਨੂੰ ਸਹੀ ਇਨਫੋਰਮੇਸ਼ਨ ਨੂੰ ਪਹੁੰਚਾਉਣ ਦਾ। ਉਹ ਸਾਡੀ ਇਹ ਸਾਡੇ ਮੀਡੀਆ ਦੀ ਰਿਸਪੋਂਸਿਬਿਲਟੀ ਬਣਦੀ ਹੈ ਕਿ ਅਗਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਸਹੀ ਇਨਫੋਰਮੇਸ਼ਨ ਮਿਲੇ ਕਿ ਕੌਣ ਕਿੱਥੇ ਕੀ ਕਰ ਰਿਹਾ। ਸਾਡਾ ਸਿਰਫ ਇੱਥੇ ਬ੍ਰਦਰਹੁੱਡ ਦਾ, ਭਾਈਚਾਰੇ ਦਾ ਮੈਸੇਜ ਹੁੰਦਾ ਹੈ, ਉਹ ਅਸੀਂ ਸਾਰਿਆਂ ਨੂੰ ਦਿੰਦੇ ਹਾਂ ਅਤੇ ਇਹੀ ਸਾਡੀ ਮਤਲਬ ਸੋਚ ਰਹਿੰਦੀ ਹੈ। ਔਰ ਇੱਥੇ ਵੀ ਅਸੀਂ ਜਿਹੜੀ ਪੱਗ ਬੰਨ੍ਹ ਕੇ ਜਿਹੜੀ ਇਹ ਬਾਈਕਿੰਗ ਗਰੁੱਪ ਬਣਾਇਆ ਉਹਦੇ ਨਾਲ ਅਸੀਂ ਕਨੈਕਟ ਕੀਤਾ ਵੀ ਅੱਛੇ ਕੰਮ ਕਰੀਏ, ਚੈਰੀਟੇਬਲ ਪ੍ਰੋਜੈਕਟਸ ਕਰੀਏ। ਅਸੀਂ ਬਹੁਤ ਸਾਰੇ ਚੈਰੀਟੇਬਲ ਪ੍ਰੋਜੈਕਟਸ ਵੀ ਕਰਦੇ ਹਾਂ ਜਿਹਦੇ ਵਿੱਚ ਮਤਲਬ ਬਹੁਤ ਸਾਰੇ ਲੋਕ ਜਿਹੜੇ ਨੀਡੀ ਹੈ ਉਹਨਾਂ ਨੂੰ ਅਸੀਂ ਹੈਲਪ ਕਰਦੇ ਹਾਂ। ਅਤੇ ਮੈਂ ਤੁਹਾਨੂੰ ਬਹੁਤ ਕੁਇਕ ਛੋਟਾ ਐਗਜ਼ਾਮਪਲ ਦਿੰਦਾ। ਅਸੀਂ ਹੁਣੇ ਇੱਕ ਛੋਟਾ ਜਿਹਾ ਪ੍ਰੋਜੈਕਟ ਕੀਤਾ ਕਿ ਕੋਈ ਦੂਸਰੀ ਕਮਿਊਨਿਟੀ ਦੇ ਲੋਕ ਸੀਗੇ, ਦੇ ਬਿਲੋਂਗਸ ਟੂ ਸੀਰੀਆ, ਅਤੇ ਉਹਨਾਂ ਦੇ ਬੱਚੇ ਉਹਨਾਂ ਦੇ ਫਾਦਰ ਦੀ ਜੋਬ ਚਲੀ ਗਈ ਸੀ ਅਤੇ ਉਹਨਾਂ ਦੇ 3-4 ਬੱਚੇ ਸੀ, ਉਹ ਸਕੂਲ ਵਿੱਚ ਉਹਨਾਂ ਦੀ ਐਡਮਿਸ਼ਨ ਨਹੀਂ ਕਰਾ ਪਾ ਰਹੇ ਸੀਗੇ ਅਤੇ ਅਸੀਂ ਸਾਰਿਆਂ ਨੇ ਰਲ ਕੇ, ਠੀਕ ਹੈ, ਜਿੰਨੇ ਮੈਂਬਰਸ ਹੈ ਉਹਨਾਂ ਨੇ ਸਾਰੇ ਰਲ ਕੇ ਉਹ ਇਨੀਸ਼ੀਏਟਿਵ ਲਿੱਤਾ ਅਤੇ ਉਹਨਾਂ ਦੀ ਇੱਕ ਬੱਚੀ ਦੀ ਅਸੀਂ ਫੀਸ ਚੱਕੀ ਅਤੇ ਉਹ ਅਸੀਂ ਪੂਰੀ ਉਹਨਾਂ ਦੀ ਫੀਸ ਉਹਨਾਂ ਦੀ ਕਰਾ ਕੇ ਅਤੇ ਉਹ ਬੱਚੇ ਨੂੰ ਅਸੀਂ ਸਕੂਲ ਭੇਜਿਆ। ਤੁਸੀਂ ਸੀਰੀਆ ਦੀ ਗੱਲ ਕੀਤੀ, ਮੈਂ ਦੱਸਾਂ ਸਾਡੇ MD ਸਾਹਿਬ ਸਾਡੇ ਨਾਲ ਸਰਦਾਰ ਅਮਰੀਕ ਸਿੰਘ ਜੀ ਨਾਲ ਹੀ ਖੜੇ ਨੇ, ਉਹ ਸੀਰੀਆ ਦੀ ਤੁਸੀਂ ਗੱਲ ਕੀਤਾ ਕਿ ਸੀਰੀਆ ਦੇ ਪਰਿਵਾਰ ਦੀ ਮਦਦ ਕੀਤੀ, ਸਰਦਾਰ ਅਮਰੀਕ ਸਿੰਘ ਕੁੰਡਾ ਸਾਡੇ ਨਾਲ ਇੱਥੇ UAE ਆਏ ਨੇ MD ਅਕਾਲ ਚੈਨਲ UK ਤੋਂ, ਉਹਨਾਂ ਨੇ ਵੀ ਜਦੋਂ ਸੀਰੀਆ ਆਪਾਂ ਪਿਛਲੇ ਸਾਲ ਅਕਾਲ ਚੈਨਲ ਨੇ ਵੀ ਮਾਰਚ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਜਦੋਂ ਕ੍ਰਾਈਸਿਸ ਆਏ ਸੀ ਸੀਰੀਆ ਬਾਰਡਰ 'ਤੇ ਉੱਥੇ ਜਾ ਕੇ ਅਕਾਲ ਚੈਨਲ ਨੇ ਵੀ ਉੱਥੇ ਜਾ ਕੇ ਲੰਗਰ ਲਾਏ ਸੀਗੇ ਉਹਨਾਂ ਗਰੀਬ ਲੋਕਾਂ ਵਾਸਤੇ, ਉੱਥੇ ਵੀ ਮਦਦ ਕੀਤੀ ਸੀਗੀ। ਸੋ ਇਹੀ ਹੁੰਦਾ, ਇੱਕ ਹੱਥ ਨੂੰ ਹੱਥ ਹੁੰਦਾ, ਔਰ ਇੱਕ ਔਰਗਨਾਈਜੇਸ਼ਨ ਜੇ ਕੰਮ ਕਰ ਰਹੀ ਹੈ ਦੂਸਰੀ ਹੋਏ ਤੋਂ ਇੰਸਪਾਇਰ ਹੁੰਦੀ ਹੈ, ਦੂਸਰੀ ਦੇਖ ਕੇ ਤੀਸਰੀ ਦੇਖ ਕੇ ਚੌਥੀ, ਇਸ ਤਰ੍ਹਾਂ ਕਰ ਕਰਕੇ ਜੁਆਇੰਟਲੀ ਜਿਹੜਾ ਹੈ ਨਾ ਉਹ ਇੱਕ ਸੁਨੇਹਾ ਪਹੁੰਚ ਰਿਹਾ ਕਿ ਪੱਗਾਂ ਵਾਲੇ ਜਿਹੜੇ ਹੈ ਨਾ, ਦਸਤਾਰ ਵਾਲੇ ਜਿਹੜੇ ਹੈ ਨਾ, ਉਹ ਹੈਲਪ ਕਰਨ ਆਉਂਦੇ ਨੇ। ਬਹੁਤ ਔਰਗਨਾਈਜੇਸ਼ਨ ਕੰਮ ਕਰ ਰਹੀਆਂ ਨੇ ਔਰ ਨੋਨ ਸਿੱਖ ਕਮਿਊਨਿਟੀ ਵਾਸਤੇ ਵੀ ਕੰਮ ਕਰ ਰਹੀਆਂ ਨੇ। ਇੱਕ ਬਹੁਤ ਅੱਛਾ ਇੱਕ ਸੁਨੇਹਾ ਹੈਗਾ ਔਰ ਦੇਖ ਸਕਦੇ ਹੋ ਕਿ ਬਾਈਕਰਸ ਜਿਹੜਾ ਇਹਨਾਂ ਦਾ ਗਰੁੱਪ ਹੈਗਾ ਉੱਥੇ ਮੌਜੂਦ ਵੀ ਹੈਗਾ ਔਰ ਸਾਰੇ ਵੀਰ ਇੱਥੇ ਆਏ ਵੀ ਨੇ
ਔਰ ਬਹੁਤ ਸੁੰਦਰ ਇੱਕ ਸੁਨੇਹਾ ਲੈ ਕੇ ਆਏ ਨੇ ਅਸੀਂ ਇੱਕ ਸੋਵਨੀਅਰ ਡਿਵੈਲਪ ਕੀਤਾ ਸੀਗਾ ਤੇ ਗੁਰੂ ਸਾਹਿਬ ਦੇ 550th ਐਨਵਰਸਰੀ ਦੇ ਉੱਪਰ ਤੇ ਇਹਦੇ ਵਿੱਚ ਅਗਰ ਤੁਸੀਂ ਦੇਖੋਗੇ ਤੇ ਇਟਸ ਅ ਸ਼ਾਰਟ ਸੋਵਨੀਅਰ ਇਹਦੇ ਵਿੱਚ ਪੂਰੀ ਇਨਫੋਰਮੇਸ਼ਨ ਹੈਗੀ ਹੈ ਬਾਬਾ ਜੀ ਜਿੱਥੇ ਇੱਥੇ ਉਹਨਾਂ ਜਰਨੀ ਕੀਤੀ ਹੈ ਇਹਦੇ ਵਿੱਚ ਇਹ ਲੋਗੋ ਡਿਵੈਲਪ ਕੀਤਾ ਸੀਗਾ ਜਸਮੀਤ ਸਿੰਘ ਤੇ ਹਾਂਜੀ ਹਾਂਜੀ ਤੇ ਇਹਦੇ 'ਚ ਅੱਗੇ ਫੋਟੋ ਟ੍ਰੇਸ ਕੀਤੀ ਹੈ ਨਿਕਾਣਾ ਸਾਹਿਬ ਦੀ ਹਾਂਜੀ ਤੇ ਇਹ ਸਾਰੀ ਇਨਫੋਰਮੇਸ਼ਨ ਹੈ ਜਿੱਥੇ ਇੱਥੇ ਬਾਬਾ ਜੀ ਨੇ ਜਰਨੀ ਕੀਤੀ ਹੈ ਜਿੱਥੇ ਇੱਥੇ ਉਹਨਾਂ ਟਰੈਵਲ ਕੀਤਾ ਸਾਰੀ ਇਨਫੋਰਮੇਸ਼ਨ ਉਹਦੇ ਉੱਪਰ ਮੈਪ ਦਿੱਤੀ ਹਾਂਜੀ ਹਾਂਜੀ ਤੇ ਇੱਥੇ ਮੂਲ ਮੰਤਰ ਦਾ ਪਿੱਛੇ ਉਹਨਾਂ ਦਾ ਸੰਦੇਸ਼ ਹੈ ਤੇ ਸਾਰੇ ਜਿੰਨੇ ਬੱਚੇ ਇੱਥੇ ਆਏ ਸੀਗੇ ਅਸੀਂ ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਹੈ ਅਤੇ ਹੋਰ ਜਿੰਨੇ ਲੋਕ ਇੱਥੇ ਆਏ ਸੀਗੇ ਅੱਜ ਜਿਹੜੇ ਸਾਡੀ ਕਮਿਊਨਿਟੀ ਬਾਰੇ ਬਹੁਤ ਲਿਮਿਟਡ ਜਾਣਦੇ ਆ ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦੇ ਕੇ ਸਮਝਾ ਕੇ ਨਾਲ ਇਹ ਅਸੀਂ ਵੰਡੇ ਹਾਂ ਦੈਟ ਇਜ਼ ਇਨੀਸ਼ੀਏਟਿਵ ਕਿ ਇਨਫੋਰਮੇਸ਼ਨ ਘਰ ਜਾਏਗੀ ਡਿਸਪਲੇ 'ਤੇ ਪਈ ਹੋਏਗੀ ਤਾਂ ਸਮਝਣਗੇ ਓਕੇ ਉਹਨਾਂ ਨੂੰ ਬੱਚੇ ਅਗਲੀ ਜਨਰੇਸ਼ਨ ਨੂੰ ਇਹ ਕੁਐਸਚਨ ਹੋਏਗਾ ਕਿ ਹਾਂਜੀ ਵਟ ਇਜ਼ ਦਿਸ ਐਂਡ ਵਟ ਇਜ਼ ਇਟ ਆਲ ਟੀਚਰਸ ਅਬਾਊਟ ਅਤੇ ਦਿਸ ਇਜ਼ ਦ ਮੈਸੇਜ ਸੋ ਇਟ ਇਜ਼ ਅ ਜੁਆਇੰਟ ਇਨੀਸ਼ੀਏਟਿਵ ਗੁਰੂ ਨਾਨਕ ਦਰਬਾਰ ਅਤੇ ਸਿੰਘ ਸੈਮਸੀ ਦਾ ਕਿ ਮੈਸੇਜ ਪਹੁੰਚਾਇਆ ਜਾਏ ਅਤੇ ਇਹ ਤੁਹਾਨੂੰ ਅਸੀਂ ਇੱਕ ਸ਼ੋਰਟ ਮੋਮੈਂਟੋ ਤੁਹਾਨੂੰ ਪ੍ਰੈਜੈਂਟ ਕਰਦੇ ਹਾਂ ਸਰ ਅਤੇ ਪਲੀਜ਼ ਅਸੈਪਟ ਇਟ ਦੈਟਸ ਫੋਰ ਯੂ ਸਿੰਘ ਮੋਟਰਸਾਈਕਲ ਕਲੱਬ UAE ਵੱਲੋਂ ਜੋ ਹੈ ਜੋ ਸਾਰੇ ਵੀਰਾਂ ਵੱਲੋਂ ਸਰਦਾਰ ਅਮਰੀਕ ਸਿੰਘ ਕੁਨਰ MD ਅਕਾਲ ਚੈਨਲ ਨੂੰ ਜੋ ਇੱਕ ਸੋਵਨੀਅਰ ਜਿਹੜਾ ਇੱਕ ਕੁਆਇਨ ਸੀਗਾ ਮੈਮੋਰੇਬਲ ਜੋ ਕੁਆਇਨ ਸੀਗਾ ਉਹ ਕੋਮੈਮੋਰੇਟ ਕਰਦਾ ਹੋਇਆ ਗੁਰੂ ਨਾਨਕ ਸਾਹਿਬ ਜੀ ਦੀ ਸਾਰੀਆਂ ਯਾਤਰਾਵਾਂ ਨੂੰ ਉਹ ਇੱਥੇ ਭੇਟ ਕੀਤਾ ਜਾ ਰਿਹਾ ਹੈਗਾ ਸਾਰੇ ਵੀਰਾਂ ਦਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ